अभी तो गया था 6 बजे। 6 ਵਜੇ ਤਾਂ ਗਿਆ ਸੀ, ਸ਼ਾਮ ਦੇ 7 ਵੱਜ ਗਏ 8 ਵੱਜ ਗਏ ਨੇ, ਹੁਣ ਆਇਆ ਹਾਲੇ। ਹਾਂ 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 ਨਹੀਂ 12-1 ਵਜੇ ਆਣਾ ਸੀ, ਅਸੀਂ ਤਾਂ ਆਣਾ ਹੀ ਨਹੀਂ ਸੀ ਨਾ, ਤੇ ਦਿਨ ਰਾਤ ਵਾਸਤੇ ਬੁੱਕ ਸੀਗੇ। ਹਾਂ ਪਿਆਸ ਵੀ ਨਹੀਂ ਲੱਗਦੀ ਸਾਨੂੰ, ਭੁੱਖ ਵੀ ਨਹੀਂ ਲੱਗਦੀ ਸਾਨੂੰ, ਕੁਛ ਨਹੀਂ ਲੱਗਦਾ। ਹਾਂ ਇੱਕੋ ਯਾਦ ਆਉਂਦੀ ਹੈ ਬਸ, ਪਿਆਰ ਐਸੀ ਕੁੱਤੀ ਚੀਜ਼ ਹੈ ਨਾ, ਕੁੱਤੀ ਰੱਬ ਨੇ ਕੁੱਤੀ ਚੀਜ਼ ਬਣਾਈ ਹੈ, ਕੁੱਤੀ। पहला पहला प्यार ਇਹਦਾ ਸਦਾ ਹੀ ਪਹਿਲਾ ਹੁੰਦਾ ਹੈ। ਹਾਂ ऐसे तो मत बोलो, ਇਹਦਾ ਸਦਾ ਹੀ ਪਹਿਲਾ ਹੁੰਦਾ। उसके साथ तो पहला ही है ना। हाँ उसके साथ पहले कोई भी नहीं भाव देता है, यही मरिया जाता सारा अरे मिलता है मेरे को, ऐसी कोई बात नहीं है। हाँ। पहला पहला प्यार है मेरे लड़के का। क्या